ਬਖਸ਼ੇ ਟੀਵੀ ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਦੋਸਤ ਅਜ਼ਾ। ਜਿਸ ਤਰ੍ਹਾਂ ਕਿ ਤੁਸੀਂ ਭਲੀ ਭਾਂਤੀ ਜਾਣਦੇ ਹੋ, ਸਾਡੇ ਸਰੀਰ ਵਿੱਚ ਵੱਖ ਵੱਖ ਕਿਸਮ ਦੇ ਸੈਂਸ ਔਰਗਨਸ ਹੁੰਦੇ ਹਨ ਜਿਹੜੇ ਵੱਖ ਵੱਖ ਸੈਂਸਿਸ ਨੂੰ ਵੇਖਣ ਲਈ, ਸੁੰਘਣ ਲਈ, ਮਹਿਸੂਸ ਕਰਨ ਲਈ ਵਰਤੋਂ ਵਿੱਚ ਆਉਂਦੇ ਹਨ। ਜਿਸ ਤਰ੍ਹਾਂ ਕਿ ਸਾਡੀਆਂ ਅੱਖਾਂ ਦੇਖਣ ਲਈ, ਸਾਡੇ ਨੱਕ ਸੁੰਘਣ ਲਈ, ਸਾਡੇ ਕੰਨ ਸੁਣਨ ਦੇ ਲਈ, ਅਤੇ ਇਸ ਤਰੀਕੇ ਨਾਲ ਹੀ ਸਾਡੀ ਜੀਭ ਸਵਾਦ ਵੇਖਣ ਲਈ। ਜਦੋਂ ਤੁਹਾਡੇ ਬੱਚੇ ਨੇ ਕੁਝ ਪੜ੍ਹਨਾ ਹੋਵੇ ਤਾਂ ਉਹ ਅੱਖਾਂ ਨਾਲ ਵੇਖਦਾ ਹੈ, ਪਰ ਕੁਝ ਧੋਖੇਬਾਜ਼ ਲੋਕ ਇਹ ਦਾਅਵਾ ਕਰਦੇ ਹਨ ਕਿ ਤੁਹਾਡਾ ਬੱਚਾ ਸੁੰਘ ਕੇ ਵੀ ਪੜ੍ਹ ਸਕਦਾ ਹੈ। ਅਜਿਹੇ ਲੋਕ ਧੋਖੇਬਾਜ਼ ਹਨ, ਆਓ ਵੇਖਦੇ ਹਾਂ ਇਹ ਧੋਖਾ ਕਿਸ ਤਰ੍ਹਾਂ ਕਰਦੇ। ਇਸ ਤਰ੍ਹਾਂ ਅੱਖਾਂ ਉੱਤੇ ਅਮਲ ਕਰਦੇ ਹਨ। ਇਹ ਪੱਟੀ ਬਦਲਦੀ ਜਾਂਦੀ ਹੈ। ਤੁਸੀਂ ਮਤਲਬ ਕੋਈ ਵੀ ਨੋਟ ਆਪਣੇ ਆਪ ਜੀਭ 'ਚ ਕੱਢੋ, ਕੋਈ ਵੀ ਨੋਟ ਕੱਢ ਸਕਦੇ ਜਾਂ ਕਰਦੇ ਹੋ। ਤੁਸੀਂ ਕੋਈ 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 ਆਪਣੀ ਆਪਣੇ ਨੋਟ ਕਰਦੇ ਉਹ ਮਤਲਬ ਸੁੰਘ ਕੇ ਨੋਟ ਦੱਸ ਦਿਓ ਕਿੰਨੇ ਦਾ, ਸੁੰਘ ਕੇ ਰੰਗ ਦੱਸ ਦਿੰਦੇ ਆ, ਕੋਈ ਵੀ ਚੀਜ਼ ਦੱਸ ਦੇ, ਹਾਂ ਕੋਈ ਵੀ ਚੀਜ਼ ਦੱਸ ਸਕਦੇ ਆ, ਮਤਲਬ ਕੋਈ ਵੀ ਚੀਜ਼ ਦੱਸ ਸਕਦੇ। ਇਹ ਕੀ ਹੈ? ਸਭ ਕੁਝ ਉਹਨੇ ਸਹੀ ਦੱਸਿਆ। ਇਸੇ ਤਰ੍ਹਾਂ ਹੀ ਇਹ ਖੁਸ਼ੀ ਉਹ ਸਿਖਾਉਂਦੇ ਆ ਜਿਹਨੂੰ ਮੈਂ ਸਿਰਫ ਅੱਧੇ ਮਿੰਟ ਸਿਖਾ ਦਿੱਤਾ। ਕੋਈ ਕਹਿੰਦਾ ਉਸ ਮੁੰਡੇ ਨੇ ਵੱਡੀਆਂ ਬਣੀਆਂ ਅਤੇ ਉਹ ਬੜਾ ਫੜਿਆ ਕਿਸ ਤਰ੍ਹਾਂ ਅਸੀਂ ਕਿੱਥੋਂ ਦੱਸ ਸਕਦੇ। ਮੈਂ ਉਹਨੂੰ ਕਿਹਾ ਇੱਦਾਂ ਵੱਡੀ ਦੱਸੀ ਜਾਣਾ ਸਾਰਾ ਕੁਛ, ਮੇਰੇ ਕਾਕਾ ਇੱਕ ਮਿੰਟ ਰੁਕ ਗਿਆ ਅਤੇ ਉਹਨੂੰ ਸਿਰਫ ਇਹ ਗੱਲ ਕਹੀ ਗਈ ਸੀ ਕਿ ਇਹ ਲੈ ਹੁਣ ਦੱਸ ਇਹ ਕੀ ਆ। ਅਜਿਹੀਆਂ ਹੋਰ ਗਿਆਨ ਵਿਗਿਆਨ ਨਾਲ ਭਰਪੂਰ ਗੱਲਾਂ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਤਰਕਸ਼ੀਲ ਟੀਵੀ ਯੂਟਿਊਬ ਚੈਨਲ ਤੇ ਬਣੇ ਬਣੇ ਰਹੋ ਤਰਕਸ਼ੀਲ ਟੀਵੀ ਦੇ ਨਾਲ।